ये काम सत्कारयोग मान सम्मान आशीर्वाद लैके माता होरां तों ये विश्वकर्मा कलोनी की गली नंबर 7, 8, 9, 10, 12 ते 14 मतलब इस एस्टीमेट के गलियां ने आर एम सी रेडीमिक्स कंक्रीट सीमेंट दियां गलियां विधानसभा हलका आत्मनगर का कोटा ये सत्कारयोग कौंसलर स्वर्णदीप सिंह चाल आत्मनगर च पेंदे वार्ड नंबर 50 के कौंसलर आ बड़ी तनदेही दे नाल काम नूं चंगे तरीके नाल पिछले हफ्ते असीं उद्घाटन रखिया पर चाल साहब दे पसंद नहीं आया ठेकेदार दे नाल वाहवा गर्मा गर्मी भी कीती भी तूं काम माड़ा करन लग्या मेरा ख्याल है ये गली किन्ने साल बाद बन लगी माता 22 साल बाद माता जी ने दस्सिया मैं नहीं बोलिया 22 साल बाद ये गली पंजाबी की कहावत है भी 12 सालों बाद रूड़ी की भी सुनी जाती है 22 सालों बाद सो इस करके मैं इन्हां सत्कारयोग वड्डे छोटे वीरां दा सारी संगत दा ऋणी हाँ बड़ी हलीमी दे नाल जे 22 साल गली चली मतलब साफ तो स्पष्ट है भी 22 साल पहला जो गली बनी होगी उदों इस गली दे वसनीकां ने अपनी देख रेख हेठ गली बनाई होगी नगरानी हेठ ठेकेदार नूं कुंडी नहीं मारन दित्ती हो तां ही 22 साल गली चली है हुण उद्घाटन तां रसम है पर असल मकसद की है सत्कारयोग वसनीकां दे इकट्ठे होण दा मकसद आ वी भाई गली ध्यान नाल बणायो घर दे विच मिस्त्री लाउंदे आ ना चाहे 2 बोरियां दा ही कम करवाउणा होवे सीमेंट दीआं 2 बोरियां लगणियां होण पर मिस्त्री नूं 20 वारी टोकदे आ आपां कि भाई तूं इट्टां नहीं तर कीतियां तूं चंगे तरीके नाल सीमेंट नहीं मिक्स कीता तूं चंगा गरमाला नहीं मार रिहा तू चंगा इहदा कंपैक्शन नहीं कर रहा सो ये सारे दोस्त मैं देखिया आप कई दोस्त हत्थी लग के भी लैवल आपो अपने मुर ला सही किया अल्टीमेटली ये पैसे किहदे आ मेरे नहीं हैगे ये कौंसलर दे नहीं पैसे हैगे अल्टीमेटली पैसे लोगों के आ टैक्स द्वारा सरकारां नूं जांदे आ एंड वो डिवेलपमेंट लई हलका वाइज वार्ड वाइज आ जांदे अज मैनू उन्हां लोकां दे भी थोड़ा जिहा ये कह देवां भी अफसोस हुंदा भी ये करदे की फिरदे आ जिन्हों का कि ना ही है नहीं ना कौंसलर ना MLA ना मैंबर पार्लीमेंट वो मोढ़े के उत्ते कई चक्की तुरे फिरते हाथों लड्डुआ के डब्बे फड़े हुए हूँ लोग सवाल कर लग गए हूँ लोग पूछते भी भाई तेरे को कोटा कितों आ गया ये जी साढ़े मुख्यमंत्री ने भेजा लोग सवाल करते भी तुहाडी पार्टी का मैंबर पार्लीमेंट आ कल वो कोटे का काम BJP के लीडर कह भी असी करना क्योंकि प्रधानमंत्री तो लैके आया ये मोदी कोलों लोग सभा का मैंबर है उतों पैसे लैके आया सो ये हासोहीणी स्थिति है कोई विधवा बीबी ना हाथ से चूड़ा पाँदी है तो ना मत्थे ते संदूर सिर च भुकती है जे विधवा भैन हाथ से चूड़ा पा लवे मत्थे दे उत्ते संदूर ला लवे फिर लोग कहिंदे इहनूं सदमा लग गया इस सदमे दे विच बेचारी जिहड़ा अबल टबलियां ते आ गई ये लोग सदमे दे विच आ बार बार वोटर ने इन्हां नूं नकारिया माड़ी राजनीति करदे आ
ਉਹ ਯਾਰ ਤੁਹਾਡਾ ਕੋਈ ਪਤਾ ਨਹੀਂ ਟਿਕਾਣਾ ਨਹੀਂ ਤੁਸੀਂ ਕਿੰਨੇ ਵਜੇ ਕਿੱਥੇ ਬੈਠਣਾ ਲੋਕਾਂ ਦੀ ਬਾਂਹ ਫਸੀ ਹੁੰਦੀ ਆ ਬੇਈਮਾਨਾ ਤੰਤਰ ਦੇ ਗੇੜ ਦੇ ਵਿੱਚ ਫਿਰ ਉੱਥੇ ਆ ਬੈਠੇ ਜਿਹੜੇ ਦਿਨ ਦੇ ਵਿੱਚ 12-12, 13-13 ਘੰਟੇ ਲੋਕ ਇਨਸਾਫ ਪਾਰਟੀ ਦੇ ਕੌਂਸਲਰ ਦਫ਼ਤਰ ਚਲਾਉਂਦੇ ਆ ਵਿਗੜੇ ਤਿਗੜਿਆਂ ਨੂੰ ਸਿੱਧੇ ਕਰਨ ਵਾਸਤੇ ਬੇਈਮਾਨਾਂ ਦਾ ਮੂੰਹ ਜਿਹੜਾ ਖੂਨ ਲੱਗਿਆ ਰਿਸ਼ਵਤ ਲੈਣਾ ਉਹਨੂੰ ਬੰਦ ਕਰਨ ਵਾਸਤੇ ਲੋਕਾਂ ਦੇ ਕੰਮ ਬਿਨਾਂ ਰਿਸ਼ਵਤਖੋਰੀ ਤੋਂ ਕਰਾਉਣ ਵਾਸਤੇ ਇਹਦੂ ਪਹਿਲਾਂ ਮੈਂ ਉਦਘਾਟਨ ਕਰਕੇ ਆਇਆ ਉਹ ਸਿੱਧਾ ਵਾਰਡ ਨੰਬਰ 32 ਲੋਹਾਰੇ ਤੋਂ ਸਾਡਾ ਕੌਂਸਲਰ ਆ ਸੁਖਵੀਰ ਸਿੰਘ ਐਂਡ ਸਾਰੇ ਕੌਂਸਲਰ ਜੇ ਕੰਮ ਕਰਨਾ ਸਿਖਾਇਆ ਕੌਂਸਲਰਾਂ ਨੂੰ ਸ਼ਹਿਰ ਦੇ ਵਿੱਚ ਅਤੇ ਲੋਕ ਇਨਸਾਫ ਪਾਰਟੀ ਦੇ ਕੌਂਸਲਰਾਂ ਨੇ ਸਿਖਾਇਆ ਮੈਂ ਫਿਰ ਕਹਿੰਦਾ ਮੇਰੀ ਵੀ ਡਿਊਟੀ ਆ ਇਹ ਸਤਿਕਾਰਯੋਗ ਇਲਾਕਾ ਨਿਵਾਸੀਆਂ ਦੀ ਵੀ ਡਿਊਟੀ ਆ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਹੋਣ ਦੇਣਾ ਮੈਨੂੰ ਕੁਛ ਕਹਿ ਲੈਣ ਇਹ ਮੈਂ ਕਦੇ ਪਰਵਾਹ ਨਹੀਂ ਮਾਰੀ ਕਿਸੇ ਦੀ ਜਿੱਥੇ ਕੁਆਲਿਟੀ ਮਾੜੀ ਹੋਊਗੀ ਮਤਲਬ ਨਹੀਂ ਉਹ ਠੇਕੇਦਾਰ ਪੇਮੈਂਟ ਲੈ ਜਾਵੇ ਕੁਆਲਿਟੀ ਚੰਗੀ ਕਰੋ ਉਸ ਠੇਕੇਦਾਰ ਦਾ ਮਾਣ ਸਤਿਕਾਰ ਆ ਉਹਨੂੰ ਸਰੋਪਾ ਪਾ ਕੇ ਓਨਰ ਵੀ ਕਰਾਂਗੇ ਪਰ ਜਿੱਥੇ ਠੇਕੇਦਾਰ ਕੈਂਚੀ ਚਲਾਊਗਾ ਨਾ ਉਹ ਠੱਗੀ ਅਤੇ ਕੈਂਚੀ ਬਰਦਾਸ਼ਤ ਨਹੀਂ ਉਹ ਫਿਰ ਚਾਹੇ ਮੈਨੂੰ ਚੰਡੀਗੜ੍ਹ ਸੈਕਟਰੀ ਵਾਲਾ ਦਰਵਾਜ਼ਾ ਦਫ਼ਤਰ ਦਾ ਖੋਲ੍ਹਣਾ ਪਵੇ ਮੈਨੂੰ ਉਹ ਵੀ ਖੋਲ੍ਹਣਾ ਆਉਂਦਾ ਅਤੇ ਠੇਕੇਦਾਰ ਕਿੱਦਾਂ ਪੇਮੈਂਟ ਲੈ ਜਾਊਗਾ ਮੈਨੂੰ ਇਹ ਗੱਲਾਂ ਇੰਸ਼ੋਰ ਕਰਨੀਆਂ ਆਉਂਦੀਆਂ ਨੇ ਇਹ ਸਾਡੇ ਸਰਦਾਰ ਸਿਮਰਜੀਤ ਜੀ ਸਿੰਘ ਬੈਦ ਦੀ ਕਿਰਪਾ ਜੀ ਸਮੂਹ ਇਲਾਕਾ ਨਿਵਾਸੀਆਂ ਦੀ ਕਿਰਪਾ ਨਾਲ 22 ਸਾਲ ਤੋਂ ਇਹ ਗਲੀ ਨਹੀਂ ਸੀ ਬਣੀ ਇਹ ਗਲੀ ਲਈ ਦਾ 62 ਲੱਖ ਰੁਪਏ ਦਾ ਕੰਮ ਆ ਜੀ ਜਿਹੜਾ ਕਿ ਪਹਿਲਾਂ 14 ਨੰਬਰ ਬਣ ਚੁੱਕੀ ਆ ਅੱਜ 12 ਦਾ ਸ਼ੁਰੂ ਆ ਅਤੇ ਇਸ ਤੋਂ ਬਾਅਦ 10, 9, 8, 7 ਸ਼ੁਰੂ ਕਰਾਂਗੇ ਇੱਕ ਇੱਕ ਗਲੀ ਇਹ ਗਲੀ ਦੇ ਵਿੱਚ ਸਾਨੂੰ ਜ਼ਰੂਰ 4 ਮਹੀਨੇ ਲੱਗ ਗਏ ਕਿਉਂਕਿ ਇਹਦੇ ਵਿੱਚ ਸੀਵਰੇਜ ਦੀ ਸਮੱਸਿਆ ਸੀ ਸਾਡੀ 2 ਮੇਨ ਹਾਲ ਨਵੇਂ ਬਣਾਏ ਨੇ ਕਿਉਂਕਿ ਹੁਣ ਸਾਡੀ ਪਾਲਸੀ ਆ ਵੀ ਜਿੱਥੇ ਵੀ ਅਸੀਂ ਸੜਕ ਬਣਾਉਣੀ ਆ ਜੇ ਉੱਥੇ ਕੋਈ ਸੀਵਰੇਜ ਦੀ ਕੋਈ ਹੋਰ ਸਮੱਸਿਆ ਪਹਿਲਾਂ ਅਸੀਂ ਉਹ ਸਮੱਸਿਆ ਦਾ ਹੱਲ ਕਰਨਾ ਫਿਰ ਉਸ ਗਲੀ ਨੂੰ ਬਣਾਉਣਾ ਅਤੇ ਬੈਂਸ ਸਾਹਿਬ ਦੀ ਕਿਰਪਾ ਜੀ ਅਸੀਂ ਅੱਜ ਜੋ ਮਰਜ਼ੀ ਕੁਛ ਕਹੀਏ ਜੀ ਲੋਕ ਬੋਲਦੇ ਨੇ ਜਿਹੜੇ ਅੱਜ ਕੱਲ੍ਹ ਵੱਡੇ ਵੱਡੇ ਲੀਡਰ ਬਣੇ ਫਿਰਦੇ ਨੇ ਉਹਨਾਂ ਨੂੰ ਪੁੱਛੋ ਵੀ ਤੁਹਾਡੀ ਔਕਾਤ ਕੀ ਆ ਜੀ ਕੌਣ ਜਾਣਦਾ ਸੀ ਉਹਨਾਂ ਨੂੰ 2007 ਦੇ ਵਿੱਚ ਬੈਂਸ ਸਾਹਿਬ ਦੇ ਸਿਰ 'ਤੇ ਹੱਥ ਰੱਖਿਆ ਤਾਂ ਜੀ ਟੀ ਰੋਡ ਤੋਂ ਲੱਗ ਕੇ ਗਿੱਲਾਂ ਪਿੰਡ ਤੱਕ ਸਾਰੀ ਬੈਲਟ ਜਿਤਾਈ ਸੀ ਕੈਬਨਿਟ ਮੰਤਰੀ ਦੇ ਖਿਲਾਫ ਆਜ਼ਾਦ ਲੜਾ ਕੇ ਕੋਈ ਉਦੋਂ ਬੋਲਦਾ ਨਹੀਂ ਸੀ ਘਰੋਂ ਨਹੀਂ ਸੀ ਨਿਕਲਦਾ ਹੁੰਦਾ ਅਤੇ ਜਦੋਂ ਬੈਂਸ ਸਾਹਿਬ ਨੇ ਕੌਂਸਲਰ ਹੋ ਕੇ ਸਾਰਿਆਂ ਨੂੰ ਜਿਤਾਇਆ ਅੱਜ ਉਹ ਲੋਕ ਬੋਲਦੇ ਨੇ ਪਹਿਲਾਂ ਉਹਨਾਂ ਨੂੰ ਪਿੱਛੇ ਦੇਖਣਾ ਚਾਹੀਦਾ ਵੀ ਅਸੀਂ ਕਿੱਥੋਂ ਉੱਠ ਗਏ ਅਤੇ ਕੀ ਸੀ ਪਹਿਲਾਂ ਅਤੇ ਜਦੋਂ ਮੰਤਰੀ ਦਬਕਾ ਮਾਰਦਾ ਜੀ ਘਰੋਂ ਨਹੀਂ ਸੀ ਨਿਕਲਦੇ ਹੁੰਦੇ ਵੀ ਕਿਤੇ ਮੰਤਰੀ ਨਾਲ ਟੱਕਰ ਦੇਵੇ ਅੱਗੇ ਅਤੇ ਟੱਕਰ ਬੈਂਸ ਸਾਹਿਬ ਨੇ ਲਈ ਸੀ ਅਤੇ ਬੋਰੀਆ ਬਿਸਰਾ ਬੰਨਿਆ ਜਨਤਾ ਦੇ ਨਾਲ ਸਿਰਫ ਕੰਮ ਕੀਤਾ ਬੈਂਸ ਸਾਹਿਬ ਨੇ ਸਾਨੂੰ ਕੋਈ ਨਹੀਂ ਸੀ ਜਾਣਦਾ ਬੈਂਸ ਸਾਹਿਬ ਦਾ ਦਫ਼ਤਰ ਅੱਜ ਵੀ ਖੁੱਲ੍ਹਾ ਅਤੇ ਲੋਕ ਅੱਜ ਵੀ ਕੰਮ ਕਰਾਉਣ ਜਾਂਦੇ ਆ ਲੋਕ ਉੱਥੇ ਹੀ ਜਾਂਦੇ ਨੇ ਜਿੱਥੇ ਲੋਕਾਂ ਨੂੰ ਉਮੀਦ ਹੁੰਦੀ ਆ ਅਸੀਂ ਮੰਦਰ ਗੁਰਦੁਆਰੇ ਜਾਂਦੇ ਹਾਂ ਜੇ ਸਾਨੂੰ ਕੋਈ ਤਕਲੀਫ ਆ ਅਸੀਂ ਪਰਮਾਤਮਾ ਕੋਲੋਂ ਮੰਗਣ ਜਾਂਦੇ ਹਾਂ ਅਤੇ ਬੈਂਸ ਸਾਹਿਬ ਦਾ ਦਫ਼ਤਰ ਵੀ ਗਰੀਬ ਲੋਕਾਂ ਲਈ ਮੰਦਰ ਆ ਉਹ ਆਸ ਕਰਕੇ ਜਾਂਦੇ ਵੀ ਸਾਨੂੰ ਪਤਾ ਵੀ ਉੱਥੇ ਸਾਡਾ ਕੰਮ ਪੂਰਾ ਹੋਣਾ ਸਾਡੀ ਮੰਨਤ ਮੰਨੀ ਜਾਣੀ ਆ ਅਤੇ ਇਹ ਲੋਕ ਨੇ ਜਿਹਨਾਂ ਦਾ ਕੋਈ ਦਫ਼ਤਰ ਨਹੀਂ ਫੋਨ ਬੰਦ ਨਹੀਂ ਇਲੈਕਸ਼ਨ ਦਾ ਦੌਰ ਆ ਗਿਆ ਹੁਣ ਬਰਸਾਤੀ ਡੱਡੂਆਂ ਵਾਂਗੂ ਨਿਕਲਿਆ ਕੀ ਆ ਸਾਨੂੰ ਤਾਂ ਇਹ ਨਹੀਂ ਅਸੀਂ ਤਾਂ ਜਦੋਂ ਮੀਟਿੰਗਾਂ 'ਚ ਪੁੱਛਦੇ ਹਾਂ ਕਹਿੰਦੇ ਇਹ ਕੰਮ ਆ ਮੈਂ ਮੀਟਿੰਗਾਂ 'ਚ ਪੁੱਛਣਾ ਵੀ ਆਹ ਜਿਹੜਾ ਬੰਦੇ ਦਾ ਲੈਟਰ ਪੈਡ ਲੱਗਿਆ ਕਿਸ ਪੌਦੇ ਦੇ ਉੱਤੇ ਆ MLA ਆ ਕੌਂਸਲਰ ਆ ਕਿਹੜੇ ਕੋਟੇ 'ਚ ਬਣਾ ਰਿਹਾ ਅਸੀਂ ਫਾਈਲਾਂ ਬਾਹਰ ਕਢਾ ਦੇਈਦੀਆਂ ਨੇ ਕਿਉਂਕਿ ਸਾਡਾ ਪੈਸਾ ਬਰਬਾਦ ਕਰਦੇ ਨੇ ਲੋਕ ਸਿਰਫ ਆਪਣੇ ਮਰਜ਼ੀ ਦੇ ਲੋਕਾਂ ਦੀਆਂ ਗਲੀਆਂ ਬਣਾ ਦਿਓ ਜੀ ਜਿੱਥੇ ਲੋੜ ਨਹੀਂ ਹੈਗੀ ਬਣੀਆਂ ਹੋਈਆਂ ਨੇ ਪਰ ਜਿੱਥੇ ਲੋੜ ਆ ਸੀ ਉੱਥੇ ਹੀ ਸੜਕਾਂ ਬਣਾਉਣੀਆਂ ਨੇ ਇਹ ਲੋਕਾਂ ਦਾ ਪੈਸਾ